गुड मॉर्निंग, शुभ सवेर दोस्तों। की हाल चाल ਤੁਹਾਡਾ? मेरा कई दिनों का दिल कहने कि एक वीडियो बनावा, कल बनाई तो उसकी आवाज मिसिंग हो गई, जो हमेशा कुछ ना कुछ ड्रामा रहता। गल की करनी ही आज मैं सवेर सवेरे, जिवें दस्या ना कि मैनू बहुत कर रही ही गल, तो मैं क्या तुहानू शेयर कर दें, तुहाडे तजर्बे लैंदे हां कि कुछ होया तुहाडी जिंदगी च। गल शुरू करदे हां जदों दी दुनिया बनी आ। दुनिया तो बनी ही कि वह आपस में प्यार ना मिल गिल के रहेंगे, ठीक है, तो प्यार ना रहेंगे। पर की होया कि दुनिया च आप जो चलते हाँ, जाने अनजाने विच आपां कोलों कई लोगों के दिल दुखी कर देने, जाने अनजाने तो ना चाह के भी कि असी इस धरती के उत्ते किसी नूं जख्म नहीं देना, किसी नूं जाने अनजाने च हो जाता है चीज़ा। फिर आपां उसको रब को माफ़ी मांगते हाँ कि वाहगुरु जाने जाने चाह इंसान मेरे को हर्ट हो गया वा, तो मैनू माफ़ कर दी। मतलब कि उस इंसान को तो मतलब माफ़ी मंगने के ना काबिल रहो, पर अपने दिल च अपनी प्रेयर कर दे जे कि मैनू माफ़ कर दी। एक वो टाइप के लोग है मेरे ताडे वर्गे इदा दे, है ना, भी जिवें छोटे छोटे निकी निकिया चूंजा साढ़े राही चले गई तो कोई हर्ट होया, ठीक है ना, है ना, वह भी गलत आ। पर क्योंकि जिमें एक परमात्मा तो बिना इस धरती के उत्ते कोई परफेक्ट नहीं है, तो अं तो एक रोज़ एक लर्निंग प्रोसैस करते हैं। पर कुछ लोग इन्ने जालम ने, इन्ने जालम ने, जाने अनजाने दे विच, जाने अनजाने विच नहीं, जाने विच, जाने अनजाने विच ओ ना, जिमें समझो कि मैं कोई इत्थे लफ्ज बोल रही हाँ तो तुसीं हर्ट हो गए, है ना, तो मैनू बाद विच अपने आप फील होगा, तो मैनू फील हो जाता बाद विच, है ना, जां मैनू फील ना होया तो तुसीं मैनू याद कराओगे कि तू ये लफ्ज गलत कहता है। एक वो टाइप है जिहड़े अंदर तक छुरी खोबदे आ, जिवें सरीक तुहाडे विच, पता नहीं कि तुहाडे किन्ने सरीक होने आ, मामे चाचे फुफे अणगिणत रिश्ते जिन्ने भी रिश्तिया के नाम आ, है ना, तो की करते होने कि जिमें मैं याद आता बहुत 1975 की गल् हो गया, तो जो तीन पढ़ जाते जे तो ताडे सरीक वाले अगे खलो जाते, उन्होंने इन्नी उस स्कूल कॉलेज नहीं जाना है, उत्थे मुंडे पढ़ते हैं, तो तुसी अजे बहुत भोले पाले हो, कुछ नहीं, मतलब तुहानू क्योंकि तुहानू प्यार ही इन्ना उम्र रहा हुंदा अपने रिश्तेदारां दे नाल, है ना, तो तुहानू कोई गल बुरी नहीं लगती। उही सरीक दूसरे दे कुड़ी मुंडे दे पढ़ाई दे विच रुकावट बन रहे हुंदे आ, ते अपने उन्हां दे कुड़ियां मुंडियां दे उन्हां नूं ये पता ही नहीं हुंदा, उत्थे कुड़ियां दे ना लिख ले के मुंडे मोटरसाइकिल अपने भजा रहे हुंदे आ, उदों उन्हां नूं को एजुकेशन जां ये चीज़ां बुरियां नहीं लगदियां। इदां दे सरीक, छोटे छोटे सरीक। फिर उस तो बाद ज्यों ज्यों टाइम वधदा गया जिंदगी होर मेरी चली गई, कोई मैं इदां तां नहीं हैगा भी घर लम्मे पई हाँ ते मैं इदा सारा कुछ वेख लिया, ना ना, इस दुनिया च विचरदियां भावें मैनू कोई बुलावे जां ना मैनू कोई बुलावे, पर मैं वेखदी ऑब्जर्व करदी हाँ कि दुनिया ते की हो रहा। मैं भी एक इंसान नूं जानदी हाँ जिहड़ा अंदरों तक दुखिया होया, जिहड़ी अंदर दी आत्मा दुखी हुई आ, मतलब कि दूसरे इंसानां ने उहदा कॉन्सियस माइंड नहीं, उहदा अनकॉन्सियस माइंड नूं इन्ना बुरी तरह हर्ट कर दिता हैगा कि वह इंसान रात को सौंदा भी आ ते सुपने विच भी बड़ौंदा गालां करदा, मतलब की करे ये चीज़ां करदा, ठीक है, क्योंकि उहदे वस दा रोग नहीं लैन दिता। इस तरह ही कि जिवें कोई सरीक सन, उन्होंने उस इंसान नूं प्रूव कर दिता कि ये जड़ा इंसान आ ना, ये जड़ा साडा पाऊ आ, ये बिल्कुल बेअकल आ, जे इनू अकल नहीं हैगी कि न्याणियां नूं किवें रखीदा, किवें पढ़ाई कराईदी आ ते किवें रखीदा, ते वेखो वेखो मेरे बच्चे ते किहड़े बच्चियां दी एग्जाम्पल दे रहे हुंदे इस सरीक बच्चियां दी दे रहे, जिहड़े अंगूठा चुंगण दियां छोटी छोटियां कुड़ियां डायपर च बैठे, वेखो मेरे बच्चे इन्ने इंटैलीजेंट आ, इन्ने अकल वाले आ, साढ़े घर इदा का कदी कुछ नहीं होंगे,
ਤੁਹਾਡੀ ਜ਼ਿੰਦਗੀ 'ਚ ਵੀ ਇੱਦਾਂ ਦੇ ਲੋਕ ਹੋਣੇ ਆ ਕਿ ਜਿਹੜੇ ਦੂਸਰੇ ਦੇ ਬੱਚੇ ਨੂੰ ਨਗਲੈਕਟ ਕਰੀ ਜਾਂਦੇ ਆ ਕਿ ਇਹ ਨਲੈਕ ਨਿਕਲਾ ਏ, ਇਹਨਾਂ ਨੂੰ ਕੋਈ ਅਕਲ ਨਹੀਂ ਆ, ਹੈ ਨਾ? ਅਤੇ ਕਿਉਂ ਕਿ ਇਹ ਅਕਲ ਇਹਨਾਂ ਨੂੰ ਇਸ ਕਰਕੇ ਨਹੀਂ ਕਿ ਪਿਓ ਅਤੇ ਮਾਂ ਨੂੰ ਅਕਲ ਨਹੀਂ ਹੈਗੀ, ਹੈ ਨਾ? ਪਰ ਵੇਖੋ ਸਾਡੇ ਵੱਲ ਆਓ, ਬੱਚਿਓ ਸਾਡੇ ਕੋਲ ਰਹੋ, ਅਸੀਂ ਕਿਉਂਕਿ ਇਹ ਟੈਕਸ ਭਰਾਂਗੇ ਨਾਲੇ ਤੁਹਾਡੇ, ਹੈ ਨਾ? ਜੋ ਤੁਸੀਂ ਸਾਡੇ ਘਰ ਰਹੋਗੇ, ਨਿੱਕੇ ਨਿੱਕੇ ਬੱਚਿਆਂ ਦੇ ਟੈਕਸ ਵੀ ਤਾਂ ਤੁਹਾਨੂੰ ਪਤਾ ਚੰਗਾ 5-5 ਹਜ਼ਾਰ ਮੁੜ ਕੇ ਆਉਂਦਾ, ਹੈ ਨਾ? ਇਸ ਮੁਲਕ ਦੇ ਵਿੱਚ ਜਿੰਨਾ ਕੁ ਹੈਗੇ ਆ, ਅਤੇ 2-4 ਆਪਣੇ ਬੱਚੇ ਹੋ ਗਏ ਅਤੇ 2-4 ਬਾਹਰੋਂ ਇੱਦਾਂ ਲੈਣ ਦੇ ਦੂਜੇ ਨੂੰ ਥੱਲੇ ਲਾ ਕੇ। ਇਹ ਕਹਿਣਾ ਕਿ ਇਹ ਬੰਦਾ ਬੇਕਾਰ ਆ, ਇਹਨੂੰ ਨਹੀਂ ਰੱਖਣ ਦਾ ਪਤਾ, ਇਹ ਨਹੀਂ ਪਿਆਰ ਕਰਦਾ, ਇਹਨੂੰ ਨਹੀਂ ਅਕਲ ਹੈਗੀ ਪੜ੍ਹਾਉਣ ਦੀ, ਇਹਨੂੰ ਨਹੀਂ ਕਿਸੇ ਵੀ ਤਰ੍ਹਾਂ ਦੀ ਅਕਲ ਨਹੀਂ ਹੈਗੀ, ਇਹ ਨਹੀਂ ਉਹਨਾਂ ਨੂੰ ਕੁਛ ਪੈਸੇ ਦਿੰਦਾ, ਇਹ ਨਹੀਂ ਇਹਨਾਂ ਨੂੰ ਕੁਛ ਦਿੰਦਾ। ਵੀ ਮਿਲੋ ਗੂਠਾ ਚੁੰਗਦੇ ਬੱਚਿਆਂ। ਫਿਰ ਮੈਂ ਦਿਲ ਵਿੱਚ ਸੋਚਦੀ ਰਹੀ ਕਿ ਅਨਕੋਨਸ਼ੀਅਸ ਮਾਇੰਡ ਅੰਦਰੋਂ ਡੀਪ, ਅਗਰ ਉਹ ਮਾਫ਼ੀ ਵੀ ਮੰਗ ਲੈਣ ਇਹੋ ਜਿਹੇ ਲੋਕ ਉਸ ਇਨਸਾਨ ਕੋਲੋਂ, ਤਾਂ ਵੀ ਗੁਜ਼ਾਰਾ ਨਹੀਂ ਹੋਣ ਵਾਲਾ। ਕਿਉਂਕਿ ਉਹਦੇ ਅੰਦਰ ਜਾ ਕੇ ਉਹਦੇ ਦਿਲ ਦੇ ਇੱਕ ਵੀ ਕੋਨਾ ਖਾਲੀ ਨਹੀਂ ਛੱਡਿਆ ਉਹਨਾਂ ਇਨਸਾਨਾਂ ਨੇ, ਹੈ ਨਾ? ਕੀ ਨਹੀਂ ਛੱਡਿਆ? ਕਿ ਇਹ ਪ੍ਰੂਵ ਕਰਨ 'ਤੇ ਕਿ ਇਹ ਆਦਮੀ ਬੇਕਾਰ ਆ, ਜਿਹਨੇ ਜੰਮੇ ਆ ਉਹ ਬੇਕਾਰ ਆਦਮੀ ਆ, ਅਤੇ ਸਾਡੇ ਵੇਖੋ। ਫਿਰ ਮੈਂ ਦਿਲ ਵਿੱਚ ਸੋਚਦੀ ਰਹੀ, ਮੈਂ ਡੀਕ ਕਰਦੀ ਰਹੀ, ਮੈਂ ਕਿਹਾ ਵੀ ਆਦਮੀ ਇੰਨੀਆਂ ਇੰਨੀਆਂ ਮਾਰਦੇ ਆ। ਦਰਅਸਲ ਉਹਨੂੰ ਵਿਹਲ ਹੀ ਨਹੀਂ ਸੀ, ਦਰਅਸਲ ਇਹੋ ਜਿਹੇ ਇਨਸਾਨਾਂ ਨੂੰ ਵਿਹਲ ਨਹੀਂ ਆ ਹਰੇ ਨੋਟਾਂ ਤੋਂ ਬਾਹਰ ਨਿਕਲਦੀ। ਉਹਨਾਂ ਦੀ ਫਿਲੋਸਫੀ ਸਿਰਫ ਕੀ ਹੈਗੀ ਜ਼ਿੰਦਗੀ ਵਿੱਚ ਕਿ ਹਰੇ ਨੋਟਾਂ ਦੇ ਪਿੱਛੇ ਭੱਜਣਾ, ਜਿੱਥੇ ਨਜ਼ਰ ਆ ਗਏ ਉੱਥੇ ਹੀ ਇੱਦਾਂ ਕਤੂਰਿਆਂ ਵਾਂਗੂ ਮੂੰਹ ਮਾਰਦੇ ਫਿਰਨਾ। ਅਤੇ ਉਹਨਾਂ ਨੇ ਸੋਚਿਆ ਕਿ ਉਹਨਾਂ ਨੂੰ ਬਹੁਤ ਅਕਲ ਆ। ਇੱਕ ਮੈਂ ਗੱਲ ਹੋਰ ਨੋਟ ਕਰਾਉਂਦੀ ਹਾਂ ਤੁਹਾਨੂੰ, ਤੁਸੀਂ ਵੇਖਿਆ ਹੋਣਾ ਜਿਹੜੇ ਇੱਦਾਂ ਦੇ ਲੋਕ ਹੁੰਦੇ ਆ ਅਤੇ ਜਿਹੜੇ ਇੱਦਾਂ ਦੀ ਫਿਲੋਸਫੀ ਝਾੜਦੇ ਆ ਕਿ ਇਹ ਬੰਦਾ ਬੇਕਾਰ ਆ ਇਸ ਕਰਕੇ ਇਹਦੇ ਬੱਚੇ ਇੱਦਾਂ ਵਾ, ਅਤੇ ਮੈਂ ਬਹੁਤ ਹੈਗਾ ਅਕਲ ਵਾਲਾ, ਮੈਂ ਆਹ ਕੀਤਾ, ਮੈਂ ਉਹ ਕੀਤਾ, ਅਤੇ ਉਹ ਕੀਤਾ ਤਾਂ ਸਾਰਿਆਂ ਨੇ ਕੁਛ ਨਾ ਕੁਛ ਆਪਣੀ ਜ਼ਿੰਦਗੀ ਵਿੱਚ ਹੁੰਦਾ ਹੀ ਆ। ਪਰ ਜਿਹੜੀ ਉਹਦੇ ਨਾਲ ਇੱਕ ਟੀਮ, ਇੱਕ ਜਿਹੜਾ ਇੱਕ ਭੇਡਾਂ ਦੀ ਭੀੜ ਤੁਰਦੀ ਆ ਉਹਦੇ ਪਿੱਛੇ, ਇੱਦਾਂ ਲੱਗਦਾ ਉਸ ਟਾਈਮ ਕਿ ਬੰਦਾ ਸੱਚਾਈ ਆ, ਵੀ ਇੰਨੀ ਭੀੜ ਇਹਦੇ ਮਗਰ ਤੁਰਦੀ। ਬਾਅਦ ਵਿੱਚ ਜਿਉਂ ਜਿਉਂ ਟਾਈਮ, ਮੈਂ ਵੀ ਆਖਣਾ ਕਿ ਬੰਦਾ ਮਤਲਬ ਕੁਛ ਇਹਦੇ ਪੱਲੇ ਹੋਣਾ ਕਿ ਇੰਨੀ ਭੀੜ ਚੱਲਦੀ ਆ। ਬਾਅਦ 'ਚ ਪਤਾ ਲੱਗਾ ਕਿ ਉਹ ਭੀੜ ਦੇ ਪੱਲੇ ਵੀ ਕੱਖ ਨਹੀਂ ਹੈਗਾ, ਉਹ ਭੀੜ ਵੀ ਇੱਕ ਭੇਡਾਂ ਦਾ ਝੁੰਡ ਹੀ ਆ। ਕਿਉਂ ਲਾਈਕ ਕਰਦੇ ਆ? ਮਤਲਬ ਮੈਂ ਦਿਲ ਵਿੱਚ ਸੋਚਿਆ ਵੀ ਇਹ ਪਿਕਚਰ ਨਹੀਂ ਦੇਖ ਸਕਦੇ ਕਿ ਇੱਕ ਬੰਦਾ, ਇੱਕ ਦੇ ਜੰਮੀ ਹੋਈ ਔਲਾਦ ਉਹਨੂੰ ਨਗਲੈਕਟ ਕਰ ਰਿਹਾ, ਉਹਦੇ ਹਰ ਕੰਮ ਨੂੰ ਨਕਾਰ ਰਿਹਾ ਹੈਗਾ, ਅਤੇ ਇਹਦਾ ਮਤਲਬ ਇਹ ਕੁਛ ਆ। ਅਤੇ ਦੂਜੇ ਜਿਹੜੇ ਆ ਉਹ ਵੇਖਣ ਡਏ ਨੇ ਵੀ ਤੂੰ ਕੀ ਕਰ ਲਿਆ ਇਸ ਦੁਨੀਆਂ ਦੇ ਵਿੱਚ ਆ ਕੇ, ਤੂੰ ਕਿਹੜੀ ਇੱਕ ਤੀਰ ਮਾਰ ਲਿਆ। ਅਤੇ ਮੈਂ ਤੇਰੇ ਸੋਚਿਆ ਜਿਹੜਾ ਝੁੰਡ, ਜਿਹੜਾ ਭੇਡਾਂ ਦੀ ਭੀੜ ਉਹਨੂੰ ਪਿਆਰ ਇੰਨਾ ਕਰਦੀ ਆ ਅਤੇ ਇੰਨੀ ਉਹਦੇ ਪਿੱਛੇ ਲੱਗੀ ਹੋਈ ਆ, ਉਹ ਕੀ ਵੇਖਦੀ ਆ, ਕੀ ਵੇਖਦੀ ਆ? ਫਿਰ ਮੈਨੂੰ ਪਤਾ ਲੱਗਾ, ਹੌਲੀ ਹੌਲੀ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਾ ਕਿ ਦਰਅਸਲ ਜਿਹੜਾ ਭੇਡਾਂ ਦਾ ਝੁੰਡ ਉਹ ਪਿੱਛੇ ਫਿਰਦਾ ਵਾ, ਹੁਣ ਇਹੋ ਜਿਹੇ ਇਨਸਾਨਾਂ ਦੇ ਦਰਅਸਲ ਉਹ ਵੀ ਭੇਡਾਂ ਹੀ ਆ, ਕਿਉਂਕਿ ਉਹਨਾਂ ਦੀ ਵੀ ਇਹੋ ਹੀ ਟਾਈਪ ਆ, ਅਤੇ ਇਸ ਕਰਕੇ ਉਹਨਾਂ ਨੂੰ ਇਹ ਚੀਜ਼ਾਂ ਖੁਸ਼ੀ ਦਿੰਦੀਆਂ ਨੇ। ਅਤੇ ਹਕੀਕਤ ਦੇ ਵਿੱਚ ਜਿਹੜੀ ਸੱਚਾਈ ਆ ਉਹਦੇ ਤੋਂ ਉਹ ਲੋਕ ਦੂਰ ਆ, ਭੇਡਾਂ ਨੇ ਸਿਰਫ ਮਤਲਬ ਕਿ ਚਲੋ ਮਤਲਬ ਕਿ ਇਨਸਾਨ ਕੁਛ ਬੋਲ ਰਿਹਾ ਹੈਗਾ ਇਹ ਠੀਕ ਹੈਗਾ, ਚਲੋ ਉਹ ਆਪਣੀ ਬਣਾ ਲੈਂਦਾ ਵਾ ਆ ਕੇ ਇਸ ਤਰ੍ਹਾਂ ਕਰ ਕਰਕੇ, ਅਤੇ ਲੋਕ ਵੀ ਲਾਈਕ ਕਰਦੇ ਹੈਗੇ ਆ। ਫਿਰ ਜਿਹਨਾਂ ਨੂੰ ਉਹ ਕਹਿਣ ਡਿਆ ਸੀ ਕਿ ਅੰਗੂਠੇ ਚੁੰਘਦੇ ਬੱਚਿਆਂ ਨੂੰ, ਵੇਖੋ ਮੇਰੀ ਔਲਾਦ, ਸਾਡੇ ਘਰ ਇੱਦਾਂ ਦਾ ਕੁਛ ਨਹੀਂ ਹੁੰਦਾ, ਤੁਸੀਂ ਵੇਖੋ ਮੇਰੇ ਘਰ ਇੱਦਾਂ ਬਿਲਕੁਲ ਬੱਚੇ ਇੰਨੇ ਜ਼ਿਆਦਾ ਚੰਗੇ ਨਿਕਲਣਗੇ। ਫਿਰ ਡੀਕਦਿਆਂ ਡੀਕਦਿਆਂ 18-19-20 ਸਾਲ ਹੋ ਗਏ, ਜੇ ਮੈਂ ਪੁੱਛ ਪਿੱਛੇ ਮੁੜ ਕੇ ਦੇਖਿਆ, ਮੈਂ ਵੇਖਿਆ ਵੇਖਾਂ ਵੀ ਜਿਹੜੇ ਬੰਦੇ ਨੂੰ ਤੂੰ ਖੂਨੋ ਖੂਨ ਕਰ ਦਿੱਤਾ ਅੰਦਰੋਂ, ਕਿ ਉਹਦਾ ਅਜੇ ਵੀ ਉਹ ਖਤਮ ਨਹੀਂ ਹੋ ਰਿਹਾ ਦਰਦ, ਉਹਨੂੰ ਕਿੰਨੇ ਵੀ ਲੇਪ ਧਰ ਦਿਓ ਉਸ ਇਨਸਾਨ 'ਤੇ, ਉਹ ਵਿਚਾਰੇ ਦਾ ਦਰਦ, ਉਹ ਵਿਚਾਰਾ ਹੋ ਕੇ ਰਹਿ ਗਿਆ, ਉਹਦਾ ਦਰਦ ਖਤਮ ਨਹੀਂ ਹੋ ਰਿਹਾ। ਅਤੇ ਮੈਂ ਵੇਖਾਂ ਵੀ ਤੂੰ ਕਿਹੜੀਆਂ ਤਰੱਕੀਆਂ 'ਤੇ ਕੀਤਾ। ਦਰਅਸਲ ਦੋਸਤੋ, ਜੋਬ ਛੋਟੀ ਹੋਵੇ, ਚਾਹੇ ਰਿਕਸ਼ਾ ਚਲਾਉਂਦੇ ਹੋ, ਚਾਹੇ ਟੈਕਸੀ ਚਲਾਉਂਦੇ ਹੋ, ਚਾਹੇ ਟਰੱਕ ਚਲਾਉਂਦੇ ਹੋ, ਚਾਹੇ ਲੋਕਾਂ ਦੇ ਘਰਾਂ ਦੀ ਸਫਾਈ ਕਰਦੇ ਹੋ, ਜੋਬ ਹਰ ਚੀਜ਼ ਵੈਲਿਊਬਲ ਆ, ਕੋਈ ਪ੍ਰੋਬਲਮ ਨਹੀਂ ਹੈਗੀ ਜੋਬ ਦੀ।
ਮਤਲਬ ਨਿੱਕੀ ਮੋਟੀ ਜੋਬ, ਮਿਹਨਤ ਕਰਨਾ ਕੋਈ ਨਹੀਂ ਹੈਗਾ, ਉਸ ਚੀਜ਼ ਦਾ ਮੈਨੂੰ ਕੋਈ ਇਤਰਾਜ਼ ਨਹੀਂ। ਦੂਸਰਾ, ਮੈਂ ਜਿਹੜੀਆਂ ਅੱਗੋਂ ਗੱਲਾਂ ਦੱਸਣ ਲੱਗੀ ਹਾਂ ਉਹ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਕਲੀਅਰ ਕਰਦਾ, ਜਿਹੜੇ ਲੋਕ ਆਪਣੇ ਰੰਗ ਤੋਂ ਬਾਹਰ, ਆਪਣੇ ਆਪਣੇ ਰਿਲੀਜ਼ਨ ਤੋਂ ਬਾਹਰ, ਆਪਣੇ ਕਲਚਰ ਤੋਂ ਬਾਹਰ ਦੂਸਰੇ ਲੋਕਾਂ ਨਾਲ ਵੀ ਸ਼ਾਦੀ ਕਰਦੇ, ਉਹਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ। ਪਰ ਮੈਨੂੰ ਇਤਰਾਜ਼ ਹੈਗਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮਤਲਬ ਕਿ ਦੂਸਰਿਆਂ ਨੂੰ ਜਾਣੇ ਜਾਣੇ ਵਿੱਚ ਨਹੀਂ, ਮੇਰੇ ਜਾਣੇ ਜਾਣੇ 'ਚ ਕਿਉਂ ਨਹੀਂ ਕਰਿਆ, ਹਰਟ ਕੀਤਾ ਜਾਣੇ, ਮਤਲਬ ਕਿਉਂ ਉਹਨਾਂ ਲੋਕਾਂ ਨੇ ਮਤਲਬ ਕਿ ਕੀਤਾ ਹੋਇਆ ਹਰਟ। ਨਾ ਮੈਨੂੰ ਕਿਸੇ ਕਲਰ ਨਾ ਹੈਗਾ ਕਿ ਕਿਉਂ ਬਾਹਰ ਸ਼ਾਦੀ ਹੋਵੇ ਜਾਂ ਨਾ ਹੋਵੇ, ਇਹ ਨਹੀਂ ਹੈਗਾ। ਕਿਉਂਕਿ ਮੈਂ ਬਹੁਤ ਸਾਰੀਆਂ ਟਿਕਟੋਕ 'ਤੇ ਕੁੜੀਆਂ ਵੇਖੀਆਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਮਤਲਬ ਕਿ ਨਹੀਂ ਚੰਗੀ ਤਾਂ ਆਪਣੇ ਕਮਿਊਨਿਟੀ ਦੇ ਇਨਸਾਨਾਂ ਨਾਲ, ਆਪਣੇ ਕਲਚਰ ਦੇ, ਆਪਣੇ ਰਿਲੀਜ਼ਨ ਦੇ ਇਨਸਾਨਾਂ ਨਹੀਂ ਸੈੱਟ ਹੋ ਸਕੇ ਹਨ, ਤਾਂ ਉਹਨਾਂ ਨੇ ਬੜੇ ਵਧੀਆ ਮਤਲਬ ਬੜੇ ਸੋਹਣੇ ਆਦਮੀ ਆਪਣੀ ਏਜ ਦੇ ਲੋਕ ਆਪਣੇ ਲੱਭੇ ਹੋਏ, ਹੈ ਨਾ। ਅਤੇ ਉਹਨਾਂ ਦੇ ਘਰ ਬਹੁਤ ਚੰਗੇ ਸਰ ਮਤਲਬ ਕਿ ਜਿਵੇਂ ਤੁਸੀਂ ਸਮਝੋ ਸਰਦਾਰੀ ਗੋਰੇ ਲੱਭੇ ਹੋਏ ਆ, ਹੈ ਨਾ, ਅਤੇ ਉਹਨਾਂ ਨਾਲ ਸ਼ਾਦੀ ਕੀਤੀ ਤਾਂ ਬਹੁਤ ਸੋਹਣੇ ਜਿੰਨਾ ਰਹਿੰਦੇ, ਇਹ ਕਰਕੇ ਮੈਨੂੰ ਨਹੀਂ। ਪਰ ਮੈਨੂੰ ਇਤਰਾਜ਼ ਉਹਨਾਂ ਨਾਲ ਜਿਹੜਾ ਸਾਰਾ ਟਾਈਮ ਆਪਣੀ ਚਾਕੂ ਲੈ ਕੇ, ਜ਼ਬਾਨ ਵਾਲਾ ਚਾਕੂ ਲੈ ਕੇ ਅਤੇ ਚਲਾਉਂਦਾ ਰਿਹਾ ਅਤੇ ਇੱਕ ਇਨਸਾਨ ਦੇ ਪਿੱਛੇ ਉਹਨੂੰ ਇਸ ਧਰਤੀ 'ਤੇ ਬੇਇੱਜ਼ਤ ਕਰਦਾ ਰਿਹਾ, ਫਿਰ ਉਹਦਾ ਘਰ ਤਾਂ ਥੋੜ੍ਹਾ ਜਿਹਾ ਕਾਫੀ ਪਰਫੈਕਟ ਹੋਣਾ ਚਾਹੀਦਾ ਨਾ, ਹੈ ਨਾ, ਬਿਲਕੁਲ ਪਰਫੈਕਟ ਹੋਣਾ ਚਾਹੀਦਾ ਕਿ ਜਿਸ ਭਾਊ ਦੀ ਬੇਇੱਜ਼ਤੀ ਕਰਦਾ ਰਿਹਾ ਉਸ ਭਾਊ ਦੇ ਨਾਲੋਂ ਤਾਂ ਵਿੱਚ ਹੋਣਾ ਚਾਹੀਦਾ ਨਾ, ਕਿ ਉਹਦਾ ਸਟੈਂਡਰਡ ਵੀ ਹੋਣਾ ਚਾਹੀਦਾ ਨਾ, ਕਿ ਡਾਇਪਰ ਚੇਂਜ ਤੱਕ ਹੀ ਕੰਮ ਨਹੀਂ ਚੱਲਣਾ ਚਾਹੀਦਾ, ਥੋੜ੍ਹਾ ਮਤਲਬ ਕਿ ਆਪਣਾ ਵੀ ਸਟੈਂਡਰਡ ਮੇਨਟੇਨ ਕਰਕੇ ਰੱਖਣਾ ਚਾਹੀਦਾ ਨਾ। ਜਦੋਂ ਤੁਸੀਂ ਲੱਭਜ ਬੋਲਦੇ ਜੇ ਨਾ ਦੋਸਤੋ, ਹਰ ਇੱਕ ਦੇ ਘਰ ਨਾ ਸ਼ੀਸ਼ੇ ਦੇ ਆ, ਜੇ ਤੁਸੀਂ ਸੁੱਟੋਗੇ ਇੱਦਾਂ ਕੱਚ, ਉਹ ਕੋਈ ਵੀ ਪੱਥਰ ਸੁੱਟੋਗੇ ਉਹਦੇ ਬਾਰੇ, ਉਹ ਟੁੱਟਾ ਕੱਚ ਟੁੱਟੂਗਾ, ਅੰਦਰ ਆਊਗਾ, ਉਹ ਚੀਜ਼ ਨਹੀਂ ਬਣਦੀ ਫਿਰ, ਉਹ ਟੁੱਟ ਗਿਆ ਵਾ ਕੱਚ। ਅਤੇ ਜਦੋਂ ਉਹਦੇ ਵੱਲ ਕੰਕਰਾਂ ਆਉਣਗੀਆਂ ਤਾਂ ਖੂਨੋ ਖੂਨ ਹੋ ਜਾਊਗਾ ਇਨਸਾਨ, ਤਾਂ ਕੰਕਰ ਵਾਪਸ ਤਾਂ ਜਾਊਗੀ ਨਾ ਉਹਦੇ ਨੱਕ ਦੇ ਉੱਤੇ। ਚਲੋ ਅੱਜ ਆਪਾਂ ਉਹਨਾਂ ਇਨਸਾਨਾਂ ਦੇ ਜਿਨ੍ਹਾਂ ਦੀ ਆਦਤ ਆ, ਪਰ ਜਿੰਨਾ ਤੁਸੀਂ ਮੇਰੇ ਵਰਗੇ ਸਾਰੇ ਬਚ ਕੇ ਰਹੋ ਕਿ ਕਦੀ ਇੱਦਾਂ ਨਾ ਕਰੋ ਕਿ ਕਿਸੇ ਦੀ ਅਨਕੋਨਸ਼ੀਅਸ ਮਾਈਂਡ ਨੂੰ ਇੰਨਾ ਹਰਟ ਕਰੋ ਕਿ ਤੁਹਾਨੂੰ ਮਹਿਸੂਸ ਵੀ ਹੋਵੇ ਕਿ ਅਗਲੇ 5 ਜਨਮ ਤੱਕ ਤੁਸੀਂ ਇੱਥੇ ਲੈਣੀਆਂ ਅਤੇ ਦੇਣੀਆਂ ਪੈਣਗੀਆਂ ਤੁਹਾਨੂੰ। ਮਤਲਬ ਕਿ ਉਹ ਜਿਹੜਾ ਆਇਆ ਵਾ ਪੱਥਰ, ਤਾਂ ਜਿਹੜੀਆਂ ਕੈਂਕਰਾਂ ਡਿੱਗੀਆਂ, ਅਗਲੇ ਦਾ ਸ਼ੀਸ਼ਾ ਟੁੱਟਾ ਵਾ, ਚੂਰੋ ਚੂਰ ਹੋ ਗਿਆ ਵਾ, ਛੱਡਿਆ ਹੀ ਨਹੀਂ ਤੁਸੀਂ ਉਹਦੇ ਲਈ ਕੁਛ, ਕੁਛ ਕਰੂਗਾ ਨਾ ਉਹ ਵੀ। ਫਿਰ ਮੈਂ ਦਿਲ 'ਚ ਆਇਆ, ਮੈਂ ਕਰਦੀ ਹਾਂ, ਮੇਰੇ ਕੋਲ ਜ਼ਬਾਨ ਹੈਗੀ, ਮੇਰੇ ਕੋਲ ਅੱਖਾਂ ਹੈਗੀਆਂ, ਮੈਂ ਦੇਖ ਰਹੀ ਹਾਂ, ਦੱਸਦੀ ਹਾਂ ਕਿ ਜਿਹੜਾ ਇਨਸਾਨ ਦੱਸਣਾ ਸੀ, ਵੇਖੋ ਮੇਰੀ ਲਾਤ ਦੇਖੋ, ਕਿਹੜੀ ਲਾਤ, ਜਿਹੜੀ ਅਜੇ ਗੂਟੇ ਚੁੰਗ ਰਹੀ, ਬਹੁਤ ਛੋਟੇ ਬੱਚੇ ਬੇਬੀ ਡਾਇਪਰ ਦੇ ਵਿੱਚ ਬੈਠੇ ਹੋਏ, ਵੇਖੋ ਮੇਰੀ ਲਾਤ, ਮੇਰਾ ਘਰ ਦੇਖੋ, ਮੇਰਾ ਘਰ ਵੀ ਉੱਚਾ ਕਿਉਂਕਿ ਪੈਸੇ, ਮਗਰ ਮੈਂ ਇੰਨਾ ਭੱਜਦਾ ਵਾਂ ਅਤੇ ਮੈਂ ਸਾਰਿਆਂ ਦੇ ਜਿਹੜੇ ਟੈਕਸ ਆ, ਮਤਲਬ ਕਿ ਜਿਵੇਂ ਤੁਹਾਨੂੰ ਪਤਾ ਹਰ ਸਾਲ ਬਾਅਦ ਟੈਕਸ ਭਰੀ ਦੇ, ਉਹ ਟੈਕਸ ਭਰ ਕੇ ਵੀ ਆਪਣੇ ਘਰ ਖਰੀਦ ਲਿਆ, ਹੈ ਨਾ, ਟੈਕਸ ਤੁਹਾਡੇ ਹੀ ਅਤੇ ਮੈਂ ਕੈਸ਼ ਕਰਾ ਲਿਆ, ਅਤੇ ਇਹ ਤੋਂ ਬਾਅਦ ਮੇਰੀ ਲਾਦ, ਜੇ ਮੈਂ ਬਾਅਦ 'ਚ ਮੁੜ ਕੇ ਵੇਖਿਆ ਕੁਛ ਸਾਲ ਬਾਅਦ, ਮੈਂ ਕਿਹਾ ਵਾਓ ਗੁੱਡ ਨਿਊਜ਼ ਆਊਗੀ, ਮੈਨੂੰ ਵੀ ਲਾਈਕ ਕਰਦੀ ਮੈਂ ਗੁੱਡ ਨਿਊਜ਼ ਆਵੇ, ਗੁੱਡ ਨਿਊਜ਼ ਇੱਦਾਂ ਦੀ ਕਿ ਮੈਂ ਸੋਚਦੀ ਹਾਂ ਕੋਈ ਜੱਜ ਬਣੂਗਾ, ਕੋਈ ਮੇਅਰ ਬਣੂਗਾ ਸਟੇਟ ਦਾ, ਕੋਈ ਗਵਰਨਰ ਬਣੂਗਾ, ਕੋਈ MLA ਬਣੂਗਾ, ਕੋਈ ਕਿਤੇ ਕੁੜੀਆਂ ਦੇ ਵਿਆਹ ਕਰ ਰਿਹਾ ਹੋਊਗਾ, ਗਰੀਬਾਂ ਦੇ ਕਿਤੇ ਦਾਨ ਦੇ ਰਿਹਾ ਹੋਊਗਾ, ਨਾ। ਜਦੋਂ ਮੈਂ ਮੁੜ ਕੇ ਵੇਖਿਆ, ਉਸ ਪਰਿਵਾਰ ਵੱਲ ਕੁਛ ਵੀ ਨਹੀਂ, ਅਜੇ ਉਹ ਗੂਠੇ ਚੁੰਗਦੀਆਂ ਧੀਆਂ ਦੇ ਅਜੇ ਪਹਿਲਾਂ ਹੀ ਹਾਰਮੋਨ ਸਾਈਕਲ ਸ਼ੁਰੂ ਹੋਇਆ ਤੋਂ ਭੱਜ ਨਿਕਲਿਆ। ਫਿਰ ਮੈਂ ਹੈਰਾਨੀ ਆਈ ਕਿ ਕਦੀ ਹਰੇ ਨੋਟਾਂ ਵਾਲੀ ਭੱਜਿਆ, ਕਦੀ ਲਾਦ ਕੋ ਬੈਠਾ ਹੋਊਗਾ ਇਹ ਇਨਸਾਨ, ਜਨਾਨੀ ਡਾਇਪਰ ਚੇਂਜ ਹੀ ਕਰਦੀ ਰਹਿ ਗਈ ਲੋਕਾਂ ਦੇ, ਕਦੀ ਪੈਸਿਆਂ ਤੋਂ ਬਾਅਦ ਗਿਣ ਤੋਂ ਬਾਅਦ ਕਦੀ 5-10 ਮਿੰਟ ਆਪਣੀ ਧੀਆਂ ਪੁੱਤਾਂ ਕੋਲ ਕਦੀ ਇਹ ਇਨਸਾਨ ਬੈਠਾ ਹੋਊਗਾ, ਕਦੀ ਉਹਨਾਂ ਦੇ ਦਿਲ ਦੀਆਂ ਜਾਣੀਆਂ ਹੋਣਗੀਆਂ ਵੀ ਉਹ ਕੀ ਚਾਹੁੰਦੇ ਆ, ਕਿ ਉਹ ਇਹ ਨਹੀਂ ਚਾਹੁੰਦੇ ਕਿ ਤੂੰ ਦੂਸਰਿਆਂ ਨੂੰ ਬਦਨਾਮ ਕਰੇ, ਉਹ ਬੱਚੇ ਇਹ ਨਹੀਂ ਚਾਹੁੰਦੇ ਕਿ ਤੂੰ ਦੂਸਰਿਆਂ ਦਾ ਧਨ ਪੈਸਾ ਲੁੱਟ ਕੇ ਆਪਣੀ ਬੁਗਨੀ ਵਿੱਚ ਪਾਵੇਂ ਅਤੇ ਅਸੀਂ ਉਹਨਾਂ ਦਾ ਖਾਈਏ। ਫਿਰ ਮੈਂ ਜਿਉਂ ਵੇਖਿਆ ਉਹਨਾਂ ਨੂੰ ਦੌੜਦਿਆਂ ਕੋਈ ਗੋਰੇ ਵੱਲ ਦੌੜ ਗਈ, ਕੋਈ
ਇੱਕਦਮ ਛੱਟੇ ਫੁੱਟੇ ਲੋਕਾਂ ਦੇ ਘਰਾਂ ਦੀ ਨਹੁੰ ਬੰਨੂੰ ਤਿਆਰ ਹੋ ਗਈ। ਬਿਲਕੁਲ ਛੱਟੇ ਫੁੱਕੇ ਜਿੰਨਾ ਇੱਕਦਮ ਬਿਲਕੁਲ ਜਿਵੇਂ ਛੱਟੇ ਫੁੱਕੇ ਸਮਝੋ ਲਓ ਕਿ ਛੱਟੇ ਫੁੱਕੇ ਕਾਹਦੀ ਨਹੁੰ ਬੰਨਣਾ। ਜਾਂ ਕਿੱਥੇ ਗਈ ਉਹ ਪੜ੍ਹਾਈ? ਕੋਈ ਬੱਚੇ ਨੂੰ ਕਿਸੇ ਜਗ੍ਹਾ 'ਤੇ ਨਹੀਂ ਪਹੁੰਚਾਇਆ, ਕੋਈ ਜੱਜ ਨਹੀਂ ਬਣਿਆ, ਕੋਈ ਗਵਰਨਰ ਨਹੀਂ ਬਣਿਆ। ਇੱਥੇ ਟੇਟ ਪੁੱਟਿਆ ਹੀ ਸਾਰੇ ਕੰਮ ਕਰਦੇ ਆ, ਕੋਈ ਬਰਗਰ 'ਤੇ ਕੰਮ ਕਰਨ ਡਿਆ, ਕੋਈ ਕਲੈਰੀਕਲ ਜੋਬ ਕਰਨ ਡਿਆ, ਕੋਈ ਥੋੜ੍ਹੀ ਜਿਹੀ ਉੱਚੀ ਕਰਨ ਡਿਆ, ਕੋਈ ਥੋੜ੍ਹਾ ਜਿਹਾ ਉੱਪਰ ਉੱਠਣਾ ਹੈ। ਜਦੋਂ ਆਪਾਂ ਕਿਸੇ ਦੂਸਰੇ ਦੇ ਉੱਪਰ ਇੰਨਾ ਚਿੱਕੜ ਸੁੱਟਿਆ ਹੋਵੇ ਤਾਂ ਆਪਣੀ ਬੈਗ ਇੱਦਾਂ ਕਰ ਲਓ, ਆਪਣੇ ਖਾਨਦਾਨ ਦਾ ਹੀ ਨਾਂ ਖਰਾਬ ਕਰ ਦਿਓ, ਨਵੀਂ ਮਤਲਬ ਕਿ ਬਰੀਡ ਹੀ ਚੇਂਜ ਕਰ ਦਿਓ। ਕੱਲ੍ਹ ਨੂੰ ਵੇਖੋ ਗੋਰਿਆਂ ਦੇ ਬੱਚੇ ਹੋਣਗੇ ਅਤੇ ਜਾਂ ਤਾਂ ਆਪਾਂ ਨੂੰ ਵੀ ਉਨੀ ਇੰਗਲਿਸ਼ ਆਉਂਦੀ ਹੋਵੇ, ਤੁਸੀਂ ਉਹ ਇੰਜੋਏ ਥੋੜ੍ਹਾ ਕਰ ਸਕਦਾ ਕੋਈ ਵੀ ਇਨਸਾਨ? ਤੁਸੀਂ ਮਤਲਬ ਕਿੰਨਾ ਟਾਈਮ ਵੇਸਟ ਕੀਤਾ ਦੁਨੀਆਂ ਨੂੰ ਸਮਝਾਉਂਦੇ ਕਿ ਬੇਅਕਲ ਆਦਮੀ, ਇਹਨੇ ਆਪਣੀ ਔਲਾਦ ਨੂੰ ਕੁਛ ਨਹੀਂ ਕੀਤਾ, ਕੁਛ ਨਹੀਂ ਦਿੱਤਾ, ਕੁਛ ਨਹੀਂ ਪੜ੍ਹਾਇਆ, ਇਹਨੂੰ ਬੇਅਕਲ ਆਦਮੀ ਨੂੰ ਅਕਲ ਹੀ ਨਹੀਂ ਆਈ। ਹਾਏ ਤਾਂ ਤੁਹਾਡੀ ਅਕਲ ਕਿੱਥੇ ਚਲ ਗਈ? ਉਸ ਬੇਅਕਲ ਆਦਮੀ 'ਤੇ ਤਾਂ ਮੈਨੂੰ ਨਜ਼ਰ ਆਉਣ ਡਏ ਨੇ ਕਿ ਬਹੁਤ ਵਧੀਆ ਸੈਟਿੰਗ ਹੋ ਗਈ ਆ, ਬਰੀਡ ਨਹੀਂ ਖਰਾਬ ਕੀਤੀ, ਆਪਣੇ ਘਰ ਵੀ ਬਣ ਗਏ, ਅਤੇ ਕਿੱਥੇ ਪਿੱਛੇ ਬੈਠੇ ਗੂਠਾ ਚੁੰਘਦੀਆਂ ਛੋਟੀਆਂ ਛੋਟੀਆਂ ਬੱਚੀਆਂ ਨੰਨੀਆਂ ਨੰਨੀਆਂ ਕਿਹੜੇ ਰਾਹ ਤੁਰ ਪਈਆਂ, ਕਿਹੜੇ ਰਾਹ ਤੁਰ ਪਈਆਂ? ਕਿੱਥੇ ਗਿਆ ਖਾਨਦਾਨ? ਉਸ ਖਾਨਦਾਨ ਦਾ ਨਾਂ ਨਹੀਂ ਰੋਸ਼ਨ ਕਰਨਾ ਸੀ? ਇੱਦਾਂ ਰੋਸ਼ਨ ਕਰੀਦਾ ਕਿ ਕੋਈ ਗੋਰੇ ਨਾ ਭੱਜ ਗਿਆ, ਕੋਈ ਛੱਟੇ ਫੁੱਟੇ ਘਰ ਵਿੱਚ ਜਾਣ ਲਈ ਤਿਆਰ ਹੈ? ਇਸ ਤਰ੍ਹਾਂ ਲੋਕ ਅਣਗਿਣਤ ਮਿਲਣਗੇ, ਇਸ ਤਰ੍ਹਾਂ ਦੇ ਲੋਕ ਤੁਹਾਨੂੰ ਧਰਤੀ 'ਤੇ ਦੋਸਤੋ ਬਹੁਤ ਅਣਗਿਣਤ ਮਿਲਣਗੇ, ਜਿਨ੍ਹਾਂ ਨੇ ਪੱਕਾ ਨਹੀਂ ਛੱਡਿਆ ਦੂਸਰੇ ਦੀ ਬੇਇੱਜ਼ਤੀ ਕਰਨ ਲਈ। ਪਰ ਜਦੋਂ ਆਪਣੀ ਵਾਰੀ ਆਈ, ਔਰਤ ਡਾਇਪਰ ਚੇਂਜ ਕਰਕੇ ਪੈ ਲਿਆਉਂਦੇ, ਆਦਮੀ ਸਟੇਰਿੰਗ 'ਤੇ ਬਹਿ ਕੇ, ਅਤੇ ਔਲਾਦ ਨੂੰ ਪੁੱਛਿਆ ਹੀ ਨਹੀਂ, ਲੋਕਾਂ ਦੀ ਔਲਾਦ ਨੂੰ ਹੀ ਭੱਜ ਭੱਜ ਕੇ ਲਿਆਉਂਦੇ ਰਹਿ ਕੇ ਟੈਕਸ ਮਿਲੂਗਾ, ਰਿਟਰਨ ਹੋਊਗਾ ਕਿਉਂਕਿ ਰਹਿਣਗੇ ਨਾਲ। ਕਿਤੇ ਨਾ ਹਰਿਆ ਨੋਟਾਂ ਤੋਂ ਥੋੜ੍ਹਾ ਜਿਹਾ ਪਰਿਆ ਹੋ ਕੇ ਜ਼ਿੰਦਗੀ ਦਾ, ਅਤੇ ਜਿਹੜੀ ਭੀੜ ਪਿੱਛੇ ਲੱਗੀ ਜਾਂਦੀ ਇਹੋ ਜਿਹੇ ਲੋਕਾਂ ਦੇ, ਮੈਂ ਹੈਰਾਨ ਹਾਂ ਕਿ ਇਹਨਾਂ ਦੀ ਪਿਕਚਰ ਕਿੰਨੀ ਸੱਚੀ ਬਣ ਜਾਂਦੀ ਆ। ਭੀੜ ਬੜੇ ਸੱਚੇ ਸੁੱਚੇ ਅਤੇ ਬੜੇ ਅਕਲਮੰਦ ਇਨਸਾਨ ਆ। ਜੇ ਅਕਲਮੰਦ ਇਨਸਾਨ ਹੋਣ ਤਾਂ ਇੱਕ ਵੀ ਬੱਚਾ ਕੋਈ ਜੱਜ ਨਹੀਂ ਬਣਿਆ, ਕੋਈ ਗਵਰਨਰ ਨਹੀਂ ਬਣਿਆ, ਕੋਈ ਮੇਅਰ ਨਹੀਂ ਬਣਿਆ। ਕੀ ਆ, ਇਸ ਕਰਕੇ ਇੱਦਾਂ ਨਾ ਕਰਿਆ ਕਰੋ, ਕਿਉਂਕਿ ਬੱਚਾ ਬੰਦਾ ਬੁੱਢੀ ਸਾਰੇ ਤੁਹਾਡੇ ਭੈਣ ਭਰਾ, ਤੁਹਾਡੇ ਤੁਹਾਡੇ ਹਰ ਇੱਕ ਦੀ ਆਪਣੀ ਇੱਕ ਜ਼ਿੰਦਗੀ ਆ, ਆਪਣੇ ਇੱਕ ਕਰਮ ਲੈ ਕੇ ਆਇਆ, ਉਹਦੇ ਹਿਸਾਬ ਨਾਲ ਉਹਨੇ ਚੱਲਣਾ, ਜਿਹੜੇ ਉਹ ਰੱਬ ਕਰਾਉਂਦਾ ਸਾਰਾ ਕੁਝ ਇਨਸਾਨ ਕੋਲੋਂ, ਕਿ ਉਹ ਕਿਹੜੇ ਕਰਮ ਉਹਦੇ ਕੀਤੇ ਪਿਛਲੇ ਜਨਮ 'ਚ ਕਿਹੜੇ ਕੀਤੇ ਆ, ਉਹ ਉਹਦੇ ਹਰ ਇੱਕ ਬੱਚੇ ਦਾ ਆਪਣਾ ਇੱਕ ਕਰਮ ਆ, ਹੈ ਨਾ, ਉਸ ਹਿਸਾਬ ਨਾਲ ਚੱਲਣਾ। ਉਸ ਭਾਊ ਦੇ ਬੱਚੇ ਵੀ ਆਪਣੇ ਕਰਮਾਂ ਦੇ ਹਿਸਾਬ ਨਾਲ ਚੱਲੇ, ਅਤੇ ਭਾਊ ਵੀ ਆਪਣੇ ਕਰਮਾਂ ਦੇ ਹਿਸਾਬ ਨਾਲ ਚੱਲਿਆ, ਅਤੇ ਭਾਊ ਦਾ ਪੂਰਾ ਘਰ ਵੀ ਆਪਣੇ ਕਰਮਾਂ ਦੇ ਹਿਸਾਬ ਨਾਲ। ਪਰ ਜਿਹੜੀ ਇਹ ਭੀੜ ਨੇ ਡੰਡਾ ਚੁੱਕਿਆ ਸੀ ਕਿ ਅਸੀਂ ਕਰਨਾ, ਅਤੇ ਜਦੋਂ ਤੁਹਾਡੇ ਵੱਲ ਮੁੜ ਕੇ ਦੇਖਿਆ ਤਾਂ ਕੁਛ ਵੀ ਨਹੀਂ ਪੱਲੇ ਤੁਹਾਡੇ ਕੋਲ ਹਰੇ ਨੋਟਾਂ ਦੇ, ਨਾ ਤਾਂ ਖਾਨਦਾਨੀ ਖਾਨਦਾਨ ਨਾਲ ਜੁੜੇ ਤੁਸੀਂ। ਆਪਣੀ ਖਾਨਦਾਨੀ ਕਿਉਂ ਖਰਾਬ ਕੀਤੀ? ਕਿਉਂ ਨਹੀਂ ਜੁੜੇ ਤੁਸੀਂ ਖਾਨਦਾਨੀਆਂ ਨਾਲ? ਕਿਉਂ? ਮੈਂ ਦੱਸਦੀ ਇਹਦਾ ਆਂਸਰ, ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਬੱਚਿਆਂ ਦੇ ਆਪਣੇ ਕਰਮ ਆ। ਜੇ ਉਹਨਾਂ ਗੋਰੇ ਨਾਲ ਭੱਜਣਾ ਤਾਂ ਉਹਨਾਂ ਗੋਰੇ ਨਾਲ ਹੀ ਭੱਜਣਾ, ਜੇ ਉਹਨਾਂ ਕਾਲੇ ਨਾਲ ਭੱਜਣਾ ਤਾਂ ਉਹਨਾਂ ਕਾਲੇ ਨਾਲ ਭੱਜਣਾ, ਜੇ ਉਹਨਾਂ ਨੇ ਕਰੈਕਟਰਲੈਸ ਔਰਤਾਂ ਦੇ ਘਰਾਂ 'ਚ ਜਾ ਕੇ ਨਵਾਂ ਬਣਨਾ ਤਾਂ ਉਹਨਾਂ ਬਣਨਾ। ਇਹ ਤੁਹਾਡਾ ਨਹੀਂ ਕਸੂਰ ਹੈਗਾ, ਇਹ ਕਰਮ ਪੂਰੀ ਬੁੱਕ ਜਿਹੜੀ ਆ ਨਾ ਲਿਖੀ ਹੋਈ ਆ। ਇਹ ਸਿਰਫ ਕਸੂਰ ਜਿਹੜੀ ਮੈਂ ਗੱਲ ਦੱਸਣ ਲੱਗੀ ਹਾਂ, ਉਹ ਕਸੂਰ ਇਹ ਆ ਕਿ ਜਿਹੜਾ ਤੁਹਾਡੇ ਦਿਮਾਗ ਸ਼ਾਤਰ ਦਿਮਾਗਾਂ ਨੇ ਅਤੇ ਤੁਹਾਡੀ ਜ਼ੁਬਾਨ ਨੇ ਚਾਲਾਂ ਚੱਲਦੇ ਨੇ, ਅਤੇ ਦੂਸਰੇ ਨੂੰ ਇੰਨਾ ਜ਼ਿਆਦਾ ਦੁਖੀ ਕਰਦੇ ਜੇ, ਇੰਨਾ ਜ਼ਿਆਦਾ ਦੁਖੀ ਕਰਦੇ ਜੇ ਉਹਦੀ ਭਲਮਾਨਸੀ ਦਾ, ਇੰਨਾ ਜਲੂਸ ਕੱਢਦੇ ਜੇ ਅਤੇ ਆਪ ਇਸ ਦੁਨੀਆਂ 'ਚ ਸੱਚੇ ਬਣਦੇ ਜੇ। ਅਤੇ ਇਸ ਕਰਕੇ ਦੱਸਣਾ ਪੈਣ ਡਿਆ ਇਸ ਧਰਤੀ 'ਤੇ ਸਾਰਿਆਂ ਨੂੰ ਕਿ ਐਡੇ ਸੱਚੇ ਨਾ ਬਣੋ। ਦੁੱਧ ਧੋਤੇ ਨਹੀਂ ਆ ਕੋਈ ਵੀ ਇਸ ਧਰਤੀ 'ਤੇ, ਆਪਾਂ ਸਾਰੇ ਸਾਰਿਆਂ ਦੇ ਛਿੱਟੇ ਪਏ ਹੋਏ ਆ, ਦਾਗ ਪਏ ਹੋਏ ਆ, ਪਰ ਤੁਸੀਂ ਇੱਕ ਨੂੰ ਇੱਦਾਂ ਕਰ ਦਿਓ ਕਿ ਉਹ ਸੌਂਦਾ ਹੋਇਆ ਵੀ ਤੁਹਾਨੂੰ ਗਾਲਾਂ ਕੱਢੇ, ਨਾਂ ਲੈ ਲੈ ਕੇ, ਉਹਨੂੰ ਪਤਾ ਹੀ ਨਾ ਹੋਵੇ, ਉਹਨੂੰ ਜਗਾਓ ਤਾਂ ਉਹਨੂੰ ਪਤਾ ਨਹੀਂ ਆ ਕਿ ਉਹ ਕੀ ਕਰ ਰਿਹਾ।
ਅਨਕੌਂਸ਼ੀਅਸ ਦੇ ਵਿੱਚ ਤੁਸੀਂ ਇੰਨੀਆਂ ਨੋਕਾਂ ਮਾਰ ਦਿੱਤੀਆਂ ਹੋਣ ਉਸ ਇਨਸਾਨ ਦੇ, ਪਰ ਉਹ ਤੁਹਾਡੇ ਫਿਰ ਉਹ ਚੀਜ਼ ਬਣੀ ਕਿਉਂ ਨਹੀਂ ਆ? ਕੋਈ ਸਟੈਂਡਰਡ ਦੇ ਘਰ ਢੁੱਕਦੇ, ਸੋਹਣੇ ਬੜੇ ਦੁੱਲੇ ਆਉਂਦੇ, ਖਾਨਦਾਨਾਂ ਦੇ ਰੱਜੇ ਪੁੱਜੇ ਖਾਨਦਾਨ ਆਉਂਦੇ ਘਰ ਵਿੱਚ, ਤੇ ਕਿੰਨਾ ਮਜ਼ਾ ਆਉਂਦਾ ਫਿਰ ਤੁਸੀਂ ਪ੍ਰਭੂ ਨਾਲ ਦੱਸਦੇ ਸਾਰੇ ਲੋਕਾਂ ਨੂੰ, ਜਿਹੜੀ ਪੂਰੀ ਜੁੰਡ ਭੀੜ ਤੁਹਾਡੇ ਪਿੱਛੇ ਰਿਸ਼ਤਿਆਂ ਦੀ ਇਕੱਠੀ ਹੋਈ ਆ, ਕਿਉਂਕਿ ਉਹਨੂੰ ਉਸ ਭੀੜ ਨੂੰ ਗੱਦਿਆਂ ਦੀ ਨੂੰ ਖੁਦ ਨਹੀਂ ਪਤਾ ਕਿ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ, ਕਿ ਆਦਮੀ ਕਿੰਨਾ ਕੁ ਸੱਚਾ ਹੈਗਾ ਤੇ ਕੀ। ਸੋ ਇਸ ਤਰ੍ਹਾਂ ਦੇ ਅਣਗਿਣਤ ਲੋਕ ਆ। ਮੈਂ ਇੱਕ ਹੋਰ ਫੈਮਿਲੀ ਨੂੰ ਜਾਣਦੀ ਹਾਂ, ਉਹ ਵੀ ਉਹਦੀ ਵੀ ਸਾਰਾ ਟਾਈਮ ਇਸੇ ਤਰ੍ਹਾਂ ਨਿਕਲ ਗਈ, ਹਰੇ ਨੋਟਾਂ 'ਚ ਭੱਜਦਿਆਂ, ਅਤੇ ਇਹ ਦੱਸਦਿਆਂ ਕਿ ਦੂਜਾ ਆਦਮੀ ਮੇਰੇ ਤੋਂ ਥੱਲੇ ਆ, ਕਿਉਂਕਿ ਇਹਨੂੰ ਪੈਸੇ ਨਹੀਂ ਕਮਾਉਣੇ ਆਉਂਦੇ ਅਤੇ ਮੈਨੂੰ ਬਹੁਤ ਆਉਂਦੇ ਆ, ਮੈਨੂੰ ਪੈਸੇ ਰੱਖਣੇ ਆਉਂਦੇ ਆ ਅਤੇ ਇਹਨੂੰ ਉਡਾਉਣੇ ਆਉਂਦੇ ਆ। ਮਤਲਬ ਕਿ ਇੱਦਾਂ ਵਿਚਾਰੇ ਕੰਪੈਰੀਜ਼ਨ ਕਰਦੇ, ਇੱਦਾਂ ਦੇ ਬਹੁਤ ਸਾਰੀਆਂ ਤੁਹਾਨੂੰ ਪਰਿਵਾਰ ਮਿਲਣਗੇ, ਰਿਸ਼ਤੇ ਮਿਲਣਗੇ, ਸਰੀਕੇ 'ਚ ਲੋਕ ਤੁਹਾਨੂੰ ਆਮ ਹੀ ਮਿਲ ਜਾਣਗੇ, ਮਾਮੇ ਚਾਚੇ ਫੁੱਫੇ ਇਹੋ ਜਿਹੇ ਰਿਸ਼ਤਿਆਂ 'ਚ ਕੋਈ ਨਾ ਕੋਈ ਮਿਲ ਜਾਊ। ਮੈਂ ਤਾਂ ਉਹ ਫਿਰ ਮੈਂ ਉਸ ਇਨਸਾਨ ਵੱਲ ਵੇਖਿਆ, ਮੈਂ ਕਿਹਾ ਵਾਹ, ਮੈਂ ਕਿਹਾ ਵਾਕਿਆ ਪੰਜ ਪੰਜ ਦਸ ਦਸ ਘਰ ਹੈ ਇਸ ਬੰਦੇ ਕੋਲ, ਪੰਜ ਪੰਜ ਬਿਜ਼ਨਸ ਹੈ ਇਸ ਬੰਦੇ ਕੋਲ, ਅਤੇ ਜ਼ਿੰਦਗੀ ਕਾਫੀ ਸਕੂਨ 'ਚ ਹੋਣੀ ਆ, ਹੈ ਨਾ। ਮਤਲਬ ਕਿ ਤੁਸੀਂ ਸੋਚੋ ਜੇ ਤੁਹਾਡੇ ਕੋਲ ਪੈਸੇ ਹੋਣ, ਮੇਰੇ ਕੋਲ ਹੋਣ, ਮੈਂ ਤਾਂ ਕਿਰਾਏ ਦੇ ਘਰ 'ਚ ਰਹੀ, ਮੈਂ ਤਾਂ ਵੀ ਖੁਸ਼ ਹੈਗੀ ਹਾਂ, ਹੈ ਨਾ। ਭਾਵੇਂ ਮੇਰੇ ਕੋਲ ਕੁਛ ਹੋਵੇ ਨਾ ਹੋਵੇ ਤਾਂ ਵੀ ਮੈਂ ਖੁਸ਼ ਹਾਂ, ਮਿਲ ਗਿਆ ਤਾਂ ਵੀ ਖੁਸ਼ ਹਾਂ, ਨਹੀਂ ਕੁਛ ਹੈਗਾ ਤਾਂ ਵੀ ਖੁਸ਼ ਹਾਂ। ਪਰ ਮੈਂ ਦਿਲ ਵਿੱਚ ਸੋਚਿਆ ਕਿ ਇੰਨਾ ਹਰਿਆ ਹਰਿਆ ਨੋਟ ਇਕੱਠਾ ਕਰ ਲਿਆ ਅਤੇ ਸ਼ਾਇਦ ਹੁਣ ਘਰ ਵਿੱਚ ਮੈਂ ਮੁੜ ਕੇ ਦੇਖਿਆ ਆਪਣੇ ਪਿੱਛੇ ਦੀ ਅੱਖ ਨਾਲ ਕਿ ਕੀ ਹੋ ਰਿਹਾ ਮੇਰੇ ਪਿੱਛੇ, ਕਿ ਲੋਕ ਕਿੰਨਾ ਵਿਚਾਰੇ ਦੱਸਦੇ ਰਹੇ ਕਿ ਸਾਨੂੰ ਅਕਲਿਆ ਪੈਸਾ ਕਿਵੇਂ ਬਣਾਈਦਾ, ਅਸੀਂ ਪੰਜ ਪੰਜ ਘਰ ਖਰੀਦ ਲਏ, ਬਿਜ਼ਨਸ ਪੰਜ ਪੰਜ ਖਰੀਦ ਲਏ, ਇਹ ਬੰਦੇ ਨੇ ਕੱਖ ਨਹੀਂ, ਇਹ ਤਾਂ ਬਸ ਉਡਾਉਂਦਾ ਪੈਸੇ, ਅਤੇ ਖਰੀਦ ਕੇ ਤੁਸੀਂ ਕਿੱਥੋਂ ਤੱਕ ਪਹੁੰਚੇ ਜੇ? ਕਿਸੇ ਆਸ਼ਰਮ ਬਣਾਇਆ, ਕੋਈ ਮਤਲਬ ਕੀ ਕੀਤਾ, ਹੈ ਨਾ। ਇੰਨਾ ਪੈਸਾ ਜਦੋਂ ਜੋੜੀਦਾ ਵਾ ਤੂੰ ਲਾਦਲੀ ਜੋੜੀਦਾ, ਤੁਸੀਂ ਧੀ ਤੋਰੀ ਨੌ ਆਉਂਦੀ ਕੋਈ ਘਰ ਖੁਸ਼ ਵੀ ਨਹੀਂ, ਬੁੱਢੇ ਹੋ ਚੱਲੇ ਇੱਦਾਂ ਹੀ ਬੈਠੇ ਬੈਠਾ ਹੈ, ਹਰੇ ਨੋਟਾਂ ਨੂੰ ਗਿਣਦੇ ਗਿਣਦੇ, ਹੈ ਨਾ। ਕਦੀ ਦੂਸਰੇ ਦੇ ਮੋਟਾਪੇ 'ਤੇ ਪੁਆਇੰਟ ਕਰਦੇ ਜੇ, ਤੁਸੀਂ ਆਪਣੇ ਘਰ ਕਦੀ ਵੇਖਿਆ ਹੀ ਨਹੀਂ, ਜਿਹੜੇ ਵੀ ਚਾਰ ਪੰਜ ਜਾਣੇ ਹੈਗੇ ਆ ਪੂਰਾ ਮੈਪ ਬਣਿਆ ਹੋਇਆ, ਡਿਫਰੈਂਟ ਡਿਫਰੈਂਟ, ਕੋਈ ਅਫਰੀਕਾ ਦਾ ਅਤੇ ਕੋਈ ਕਿਤੇ ਹੁੰਦਾ, ਕਦੀ ਦੇਖਿਆ ਵਾ ਨਾ। ਇਸ ਤਰ੍ਹਾਂ ਦੀਆਂ ਗੱਲਾਂ ਕਰਿਆ ਕਰੋ, ਅਜੇ ਵੀ ਮਾਫ਼ੀ ਮੰਗ ਲਓ ਇਸ ਤਰ੍ਹਾਂ ਦੇ ਲੋਕਾਂ ਨੇ, ਜਿਵੇਂ ਮੈਂ ਵਾਂ। ਮੈਂ ਕਿਸੇ ਦੇ ਜਾਣੇ ਅਣਜਾਣੇ ਨੂੰ ਇਸ ਧਰਤੀ 'ਤੇ ਰਹਿੰਦੇ ਹੋਏ ਕਿਸੇ ਪਸ਼ੂ ਪੰਛੀ ਜਾਨਵਰ ਇਨਸਾਨ ਨੂੰ ਕਿਸੇ ਕੋਲੋਂ ਕਿਸੇ ਨੂੰ ਇੱਦਾਂ ਲੱਗਦਾ ਕਿ ਮੈਂ ਜਾਣੇ ਜਾਣੇ 'ਚ ਕਿਸੇ ਨੂੰ ਅਡ ਕੀਤਾ, ਤਾਂ ਮੈਂ ਦੋਵੇਂ ਹੱਥ ਜੋੜ ਕੇ ਮਾਫ਼ੀ ਮੰਗ ਰਹੀ ਹਾਂ। ਪਰ ਜਿਨ੍ਹਾਂ ਨੇ ਬਹੁਤ ਲੰਬੀਆਂ ਨੋਕਾਂ ਖੋਭੀਆਂ ਨੇ, ਪਰ ਉਹਨਾਂ ਦੇ ਪੱਲੇ ਹਰੇ ਨੋਟਾਂ ਤੋਂ ਇਲਾਵਾ ਕੁਛ ਵੀ ਨਹੀਂ, ਨਾ ਖਾਨਦਾਨੀ ਰਹੀ ਆ, ਨਾ ਸ਼ੇਪ ਰਹੀ ਆ ਸਰੀਰਾਂ ਦੀ, ਨਾ ਤੁਹਾਡੇ 'ਚ ਅਕਲ ਹੀ ਰਹੀ ਆ। ਭੀੜ ਜ਼ਰੂਰ ਆ, ਭੀੜ ਪਤਾ ਕਿਉਂ ਜੇ ਉਹਨਾਂ ਨੂੰ ਇੱਦਾਂ ਲੱਗਦਾ ਹਰੇ ਨੋਟ ਕਿ ਦੂਸਰਾ ਇਨਸਾਨ ਤਾਂ ਬੇਕਾਰ ਹੈਗਾ ਵਾ, ਉਹ ਤਾਂ ਕਮਾਉਂਦਾ ਮਗਰੋਂ ਆ ਤੇ ਛੁੱਟੀਆਂ ਪਹਿਲੋਂ ਕਰ ਲੈਂਦਾ, ਉਹ ਕਮਾਉਂਦਾ ਮਗਰੋਂ ਤੇ ਖਾਂਦਾ ਖਾ ਪਹਿਲੋਂ ਲੈਂਦਾ, ਤੇ ਵੇਖੋ ਹਾਂ ਅਸੀਂ ਤੇ ਹਰੇ ਨੋਟਾਂ ਦੇ ਮਗਰ ਭੱਜ ਭੱਜ ਕੇ ਲੋਕਾਂ ਦੀ ਲਾਗ ਨੂੰ ਵੀ ਅਸੀਂ ਆਪਣੇ ਘਰ ਖਿੱਚਣ ਡੇ ਹਾਂ ਕਿ ਟੈਕਸ ਭਰਾਂਗੇ ਤੇ ਭਰਦੇ ਵੀ ਰਹੇ, ਬਥੇਰਾ ਟੈਕਸ ਇੱਦਾਂ ਵੀ ਚਿੱਠੀਆਂ 'ਚ ਆ ਗਿਆ ਅਤੇ ਟੈਕਸ ਲੋਕਾਂ ਦੇ ਹੀ ਖਾਂਦੇ ਰਹੇ, ਕੋਈ ਜਵਾਬ ਹੀ ਨਹੀਂ ਦਿੱਤਾ ਗਿਆ ਇਹਨੇ, ਹੈ ਨਾ। ਪਰ ਇਸ ਤਰ੍ਹਾਂ ਦੇ ਦੋਸਤੋ ਲੋਕ ਬਹੁਤ ਹੈਗੇ ਇਸ ਧਰਤੀ 'ਤੇ, ਬਚ ਕੇ ਰਹੋ, ਬਚ ਕੇ ਰਹੋ। ਬਚ ਕੇ ਵੀ ਨਹੀਂ ਰਹਿ ਸਕਦੇ ਤੁਸੀਂ ਇਹੋ ਜਿਹੇ ਲੋਕਾਂ ਦੇ, ਕਿਉਂਕਿ ਜੋ ਤੁਹਾਡੇ ਆਪਣੇ ਘਰ ਫਟ ਜਾਂਦਾ ਵਾ ਤਾਂ ਬਚ ਕੇ ਕਿਵੇਂ ਤੁਸੀਂ ਰਹਿਣਾ ਹੈਗਾ, ਬਚ ਕੇ ਨਹੀਂ ਰਹਿ ਸਕਦੇ। ਬਸ ਵੇਟ ਐਂਡ ਵਾਚ, ਵੀ ਇਹ ਵੇਖੋ ਜੇ ਤਾਂ ਇਨਸਾਨ ਸਕਸੈਸਫੁੱਲ ਹੋ ਗਿਆ ਫਿਰ ਤਾਂ ਵਿਚਾਰਾ ਲੱਭ ਜਾਂਦਾ ਪੱਕਾ, ਨਹੀਂ ਤਾਂ ਠੇਠਰ। ਇਸ ਕਰਕੇ ਮੈਂ ਇਹੋ ਜਿਹੇ ਕੋਈ ਇੰਨੇ ਲੋਕਾਂ ਜਾਣਦੀ ਹਾਂ ਜਿਨ੍ਹਾਂ ਨੇ ਨਾ ਧੀ ਤੋਰੀ ਨੌ ਆਉਂਦੀ, ਬਸ ਹਰੇ ਨੋਟਾਂ 'ਚ ਬੀਜੀ ਆ, ਚਿਪਸ ਖਾ ਲਏ, ਸੋਡਾ ਬਾਹਰੋਂ ਪੀ ਲਿਆ, ਖਰਚਾ ਨਹੀਂ ਆਪਾਂ ਕਰਨਾ ਨਾ, ਅਤੇ ਨਾ ਕੋਈ ਸਟੈਂਡਰਡ ਦਾ ਖਾਣਾ ਖਾਣਾ। ਇੱਦਾਂ ਦੀ ਜ਼ਿੰਦਗੀ ਵਿਚਾਰੇ ਇੰਨੇ ਬਿਜ਼ੀ, ਉਹਨਾਂ ਦੇ ਲਫ਼ਜ਼ ਪਤਾ ਕੀ ਆ, ਬਿਜ਼ੀ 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 ਤੋਂ ਕਦੀ ਨਹੀਂ ਉਹ, ਕਿੰਨੇ ਵੀ ਤੁਸੀਂ ਇਸ ਦੁਨੀਆਂ 'ਤੇ ਬਿਜ਼ੀ ਹੋ ਜਾਓ, ਇੰਨੇ ਬਿਜ਼ੀ ਹੋ ਕਿ ਤੁਹਾਨੂੰ ਨੱਕ ਪੂੰਝਣ ਦਾ ਟਾਈਮ ਨਹੀਂ, ਇੰਨੇ ਬਿਜ਼ੀ ਹੋ ਕਿ ਤੁਹਾਨੂੰ ਕਿਸੇ ਦੇ ਨਾਲ ਕਿਸੇ ਦੇ ਮਰੇ ਜੀਏ ਦੇ ਉੱਤੇ ਦੋ ਲਫ਼ਜ਼ ਬੋਲਣ ਦਾ ਟਾਈਮ ਨਹੀਂ।
ਇੰਨੇ ਬਿਜ਼ੀ ਹੋ ਕਿ ਕੋਈ ਫੈਮਿਲੀ ਵੈਲਿਊ ਸ਼ੇਅਰ ਕਰ ਸਕੋ, ਇੰਨੇ ਬਿਜ਼ੀ ਹੋ। ਕਿੰਨੇ ਬਿਜ਼ੀ ਹੋ ਤੁਸੀਂ? ਹਰੇ ਨੋਟਾਂ 'ਚ ਲੈ ਕੇ ਜਾਇਓ ਇੱਕ ਤੇ। ਹੁਣ ਫਿਰ ਮੈਂ ਜਦੋਂ ਵੇਖਿਆ ਹੋਰ ਵੀ ਜਿਉਂ ਜਿਉਂ ਆਉਂਦੇ ਰਹਿਣਗੇ ਪਰਿਵਾਰ ਮੇਰੇ ਅੱਗੇ, ਤੇ ਮੈਨੂੰ ਮੈਂ ਵੇਖਦੀ ਰਹੂੰਗੀ ਵੀ ਉਹ ਕਿਸ ਸਕਸੈਸ ਤੇ ਪੁੱਜੇ ਆ, ਤੇ ਜੇ ਮੇਰੇ ਹਿਸਾਬ ਨਾਲ ਉਸ ਸਕਸੈਸ ਤੇ ਉਹ ਨਹੀਂ ਪੁੱਜੇ ਤੇ ਮੈਂ ਇੱਥੇ ਉਹਨਾਂ ਦਾ ਚਾਨਣ ਕਰਦੀ ਰਹੂੰਗੀ। ਅਜੇ ਕੁਛ ਹੋਰ ਫੈਮਲੀਆਂ ਰਹਿੰਦੀਆਂ ਅਜੇ, ਤੇ ਮੈਂ ਜਿਹਨਾਂ ਨੂੰ ਵੇਖੀ, ਜਿਵੇਂ ਮੈਂ ਬਚਪਨ ਤੋਂ ਤੁਹਾਨੂੰ ਦੱਸਿਆ ਸਕੂਲ ਜਾਣ ਲੱਗੇ ਤੇ ਸਰੀਕੇ ਵਾਲੇ ਉਹ ਕੋਐਡ 'ਚ ਨਹੀਂ ਪੜ੍ਹਨਾ, ਤੇ ਉਹ ਕੋਐਡ ਤੇ ਜਦੋਂ ਆਪਣੀਆਂ ਧੀਆਂ ਜਾਣ ਦੇ ਕਾਬਲ ਹੋਈਆਂ ਤਾਂ ਉਹਨਾਂ ਦੇ ਮੋਟਰਸਾਈਕਲਾਂ ਦੇ ਸਕੂਟਰਾਂ ਦੇ ਨਾਂ ਲੈ ਲੈ ਕੇ ਭੱਜੇ ਫਿਰਦਾ ਇਹ ਮੁੰਡੇ, ਹਨਾ। ਉਦੋਂ ਤੁਸੀਂ ਵੱਡੇ ਹੋ ਕੇ ਆਲਰੇਡੀ ਤੁਸੀਂ ਕਿਤੇ ਜਾ ਚੁੱਕੇ ਹੁੰਦੇ ਜੇ, ਮਤਲਬ ਕਿ ਵਿਆਹ ਜਾ ਚੁੱਕੇ ਹੁੰਦੇ, ਤੇ ਉਹਨਾਂ ਦੇ ਘਰ ਇਹ ਚੀਜ਼ਾਂ ਰੰਗ ਰਲੀਆਂ ਸ਼ੁਰੂ ਹੋਣ ਡਿਆ ਹੁੰਦੀਆਂ, ਤੇ ਤੁਸੀਂ ਉੱਦਾਂ ਦੇ ਉੱਦਾਂ ਹੀ ਭੋਲੇ ਰਹਿੰਦੇ ਹੋ। ਕਿਸੇ ਨੇ ਕੁਛ ਬੋਲ ਦਿੱਤਾ, ਕਦੀ ਜਵਾਬ ਨਾ ਦਿੱਤਾ ਕੁਛ ਕਿਸੇ ਨੂੰ, ਤਾਂ ਜੇ ਤੁਹਾਡਾ ਬਾਪ ਨਹੀਂ ਹੁੰਦਾ ਤੇ ਤੁਸੀਂ ਕਿਸੇ ਮਾਮੇ ਮਾਸੜ ਨੂੰ ਨਾਲ ਖੜਦੇ ਜੇ, ਤੇ ਉਹ ਵੀ ਅੱਛਾ ਅੱਛਾ ਮੈਂ ਕਿ ਇਸ ਕਾਲਜ 'ਚ ਮੈਂ ਲੈਣੀ ਐਡਮਿਸ਼ਨ, ਤੇ ਜੇ ਮਾਂ ਕਹਿ ਦੇ ਕਿ ਹਾਂ ਇਹਨਾਂ ਨੂੰ ਬੱਚੇ ਨੂੰ ਤੁਸੀਂ ਲੈ ਜਾਓ ਮੇਰੇ ਨੂੰ, ਤੇ ਉਹ ਵੀ ਆਪਣੀਆਂ ਹੀ ਉੱਤੇ ਉੱਤੇ ਠੋਪਦਾ, ਤੇ ਬਾਅਦ ਵਿੱਚ ਆਪਣੀਆਂ ਕੁੜੀਆਂ ਸ਼ੇਅਰ ਕਰਕੇ, ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਆ ਕੁੜੀਆਂ ਮੁੰਡੇ ਸਭ ਸ਼ੇਅਰ ਕਰਕੇ ਇੱਕ ਹੀ ਕਮਰੇ 'ਚ ਰਹਿੰਦੇ ਆ, ਤਾਂ ਉਹ ਫਿਰ ਬਾਅਦ ਵਿੱਚ ਇਹ ਭੈਣ ਭਰਾ ਬਣ ਗਏ, ਇਹ ਫਰੈਂਡ ਹੋਏ, ਇਹ ਫਰੈਂਡ। ਪਰ ਜੋ ਤੁਹਾਡਾ ਜ਼ਮਾਨਾ ਹੁੰਦਾ ਉਦੋਂ ਤੁਹਾਡੇ ਉੱਤੇ ਬਹੁਤ ਪੈਰੇ ਹੁੰਦੇ, ਉਦੋਂ ਪੈਰੇ ਵੀ ਨਹੀਂ ਹੁੰਦੇ, ਮਤਲਬ ਕਿ ਤੁਹਾਡੇ 'ਤੇ ਅੱਖਾਂ ਰੱਖਦੇ ਆ, ਅਤੇ ਜਦੋਂ ਉਹਨਾਂ ਦੇ ਆਪਣੇ ਘਰ ਆਪਣੀ ਔਲਾਦ ਦੇ ਨਾਲ ਅਪਲਾਈ ਹੋਣੀਆਂ ਹੁੰਦੀਆਂ ਇਹ ਚੀਜ਼ਾਂ, ਉਦੋਂ ਉਹਨਾਂ ਦੀਆਂ ਅੱਖਾਂ ਇੱਕਦਮ ਬੰਗਲੇ ਵਾਂਗੂ ਇੱਕਦਮ ਬੰਦ ਹੁੰਦੀਆਂ, ਫਿਰ ਨਹੀਂ ਉਹ ਵੇਖਦੇ। ਇੱਦਾਂ ਦੇ ਸਰੀਕ ਤੁਸੀਂ ਬਹੁਤ ਵੇਖੇ ਹੋਣੇ ਆ। ਖੈਰ ਇਹ ਵੀ ਮੈਂ ਦੱਸਣਾ ਸੀ ਕਿ ਉਹ ਸਰੀਕਾਂ ਦੇ ਨਾ ਕੋਈ ਹੈਗੀ ਜੇ ਧੀ ਤੋਰੀ ਨਾ ਨਹੁੰ ਆਈ, ਦੂਸਰੇ ਜਿਹੜੇ ਅਜੇ ਵਿਚਾਰੇ ਗੂਠੇ ਚੁੰਘਦੀਆਂ ਬੱਚੀਆਂ ਨੇ ਕੁਛ ਬਣਨਾ ਸੀ, ਉਹ ਵਿਚਾਰਾ ਦੂਸਰਿਆਂ ਦੇ ਬੱਚਿਆਂ ਨੂੰ ਹੀ ਵੇਖਦਾ ਰਹਿ ਗਿਆ ਅਤੇ ਆਪਣੀਆਂ ਭੱਜ ਪੁੱਜ ਗਈਆਂ। ਇਹ ਕਰਕੇ ਹਰੇ ਨੋਟਾਂ ਨੂੰ ਛੱਡੋ, ਆਪਣੇ ਖਾਨਦਾਨੀ ਨੂੰ ਕਾਇਮ ਰੱਖੋ, ਆਪਣੀ ਬਰੀਡ ਨਾ ਖਰਾਬ ਹੋਣ ਦਿਓ, ਕੋਸ਼ਿਸ਼ ਕਰੋ। ਮਜਬੂਰੀਆਂ ਹੋ ਜਾਂਦੀਆਂ, ਕਈ ਵਾਰ ਦੂਜਾ ਵਿਆਹ ਕਰਨਾ ਪੈ ਜਾਂਦਾ, ਕੋਈ ਇਹੋ ਜਿਹੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਉਦੋਂ ਹੋਰ ਗੱਲ ਹੁੰਦੀ ਆ, ਕਿਉਂਕਿ ਉਦੋਂ ਇਨਸਾਨ ਹਾਰਿਆ ਹੁੰਦਾ, ਤੁਹਾਨੂੰ ਪਤਾ ਨਹੀਂ ਲੱਗਦਾ ਕੀ ਕਰਨਾ। ਪਰ ਜਦੋਂ ਅਜੇ ਇਸ ਮੁਲਕ 'ਚ ਅਮੈਰੀਕਾ ਵਰਗੇ ਮੁਲਕ 'ਚ ਤੁਸੀਂ ਆ ਗਏ, ਜੇ ਬਾਹਰਲੇ ਮੁਲਕਾਂ 'ਚ, ਤਾਂ ਆਪਣਾ ਸਟੈਂਡਰਡ ਮੇਨਟੇਨ ਕਰਕੇ ਰੱਖੋ। ਹਰ ਟਾਈਮ ਦੂਸਰੇ ਦੀ ਗੱਲ ਨਾ ਕਰਿਆ ਕਰੋ, ਦੂਸਰੇ ਦੀ ਚੁਗਲੀ ਨਾ ਕਰਿਆ ਕਰੋ, ਬਸ ਪੂਰੀ ਤਾਂ ਅੱਖਾਂ ਖੋਲ੍ਹ ਕੇ ਆਪਣੇ ਘਰ ਦੇ ਵਿੱਚ ਹੀ ਰੱਖਿਆ ਕਰੋ, ਜ਼ਿਆਦਾ ਅੱਖਾਂ ਖੋਲ੍ਹ ਕੇ ਆਪਣੇ ਘਰ 'ਚ ਰੱਖਿਆ ਕਰੋ। ਮੈਨੂੰ ਹੁਣ ਅੱਖਾਂ ਖੋਲ੍ਹਣ ਦੀ ਤਾਂ ਲੋੜ ਪੈਂਦੀ ਆ ਬਾਹਰ ਵੇਖਣ ਦੀ, ਕਿ ਮੈਂ ਹਰਟ ਹੋਏ ਲੋਕ ਬਹੁਤ ਵੇਖਣੀ ਆਪਣੇ ਆਲੇ ਦੁਆਲੇ, ਉਹਨਾਂ ਦੀਆਂ ਚੀਕਾਂ ਸੁਣਦੀ ਹਾਂ ਜੋ ਮੈਨੂੰ ਚੰਗੀਆਂ ਨਹੀਂ ਲੱਗਦੀਆਂ, ਕਿ ਗੱਲ ਕਰਦਿਆਂ ਅਨੇਕਾਂ ਗੱਲਾਂ ਇੱਧਰ ਉੱਧਰ ਖਿਲਰ ਗਈਆਂ ਹੋਣਗੀਆਂ। ਗਸਤਾਖੀ ਮਾਫ, ਲਵ ਯੂ, ਖਿਆਲ ਰੱਖੋ ਅਤੇ ਕੋਸ਼ਿਸ਼ ਕਰੋ ਕਿ ਕੋਈ ਵੀ ਤੁਹਾਡੇ ਹੱਥੋਂ ਹਰਟ ਨਾ ਹੋਵੇ, ਬਿਲਕੁਲ ਖਿਆਲ ਰੱਖੋ। ਔਰ ਦੂਸਰੇ ਦੇ ਬੱਚਿਆਂ ਨੂੰ ਕੁਛ ਵੀ ਕਹਿਣ ਤੋਂ ਪਹਿਲਾਂ ਆਪਣੇ ਬੱਚਿਆਂ ਬਾਰੇ ਸੋਚ ਲਿਆ ਕਰੋ ਵੀ ਉਹ ਕਿਹੜੀ ਡਾਇਰੈਕਸ਼ਨ ਨੂੰ ਚੱਲੇ ਆ। ਇਹ ਨਹੀਂ ਕਿ ਗੂਠਾ ਚੁੰਗ ਦੇ ਬੱਚੇ ਨੂੰ, ਅਗਲਾ ਫਿਰ ਜਨਮ ਮਿਲਣਾ ਹੀ ਆ, ਅਗਲੇ ਜਨਮ ਫਿਰ ਤੁਸੀਂ ਆਉਣਾ ਹੀ ਇਸੇ ਧਰਤੀ 'ਤੇ, ਅਤੇ ਅਗਲੇ ਜਨਮ ਜਦੋਂ ਇਸ ਧਰਤੀ ਦੇ ਉੱਤੇ ਪਹੁੰਚੇ ਤਾਂ ਫਿਰ ਤੁਹਾਡੇ ਘਰ ਬੱਚੇ ਹੋਣੇ, ਫਿਰ ਸਰੀਕ ਦੇ ਬੱਚੇ ਹੋਣੇ ਆ, ਅਤੇ ਫਿਰ ਸਰੀਕ ਦੇ ਬੱਚਿਆਂ ਨੂੰ ਤੁਸੀਂ ਉਹਦੇ ਤੋਂ ਖਿੱਚ ਕੇ ਆਪਣੇ ਵੱਲ ਖੜਨਾ ਵਾ, ਅਤੇ ਆਪਣੇ ਬੱਚਿਆਂ ਨੂੰ ਇਹਨਾਂ ਨੇ ਲਿਆਉਣਾ, ਫਿਰ ਇਹ ਸਭ ਪ੍ਰੋਸੈਸ ਹੋਣੇ ਹੀ ਆ, ਹੋਣੇ ਹੀ ਆ। ਪਰ ਜਿਹੜੀ ਭੇਡ, ਜਿਹੜੀ ਗਧਿਆਂ ਦੀ ਭੇਡ ਪਿੱਛੇ ਲੱਗੀ ਹੋਈ ਆ, ਉਹਨਾਂ ਤੋਂ ਮੈਨੂੰ ਬੜੀ ਹੈਰਾਨੀ ਆਉਂਦੀ ਹੈ, ਉਹਨਾਂ ਦਾ ਮੈਨੂੰ ਨਹੀਂ ਪਤਾ। ਮਤਲਬ ਕਿ ਭੇਡ ਜਿਹੜੀ ਗਧਿਆਂ ਦੀ, ਮਤਲਬ ਗਧੇ ਦੇ ਪਿੱਛੇ ਭੀੜ ਇੰਨੀ ਲੱਗੀ ਹੋਈ ਆ, ਹਨਾ, ਅਤੇ ਮੈਂ ਗਧੇ ਨੂੰ ਦੇਖਦੀ ਹੁੰਦੀ ਹਾਂ, ਭੀੜ ਨੂੰ ਕੀ ਵੇਖਣਾ ਹੋਣਾ, ਅਤੇ ਇਸ ਕਰਕੇ ਉਹ ਭੀੜ ਦਾ ਵੀ ਪਤਾ ਨਹੀਂ ਕੀ ਹਾਲ ਹੋਇਆ ਹੋਣਾ ਅਤੇ ਕੀ ਨਹੀਂ ਹੋਣਾ। ਪਰ ਕਿਉਂ ਤੁਸੀਂ ਇਸ ਆਪਣੇ ਆਪ ਨੂੰ ਸੱਚੇ ਸਾਬਤ ਕਰਨ ਦੀ ਕੋਸ਼ਿਸ਼ ਵਿੱਚ ਰਹਿੰਦੇ ਹੋ? ਹਰ ਇੱਕ ਨੂੰ ਪਤਾ, ਹਰ ਇੱਕ ਦਾ ਘਰ ਆ, ਹਰ ਇੱਕ ਆਪਣੇ ਘਰ ਨੂੰ ਚਲਾਉਣਾ ਚਾਹੁੰਦਾ, ਹਰ ਆਪਣੀ ਔਲਾਦ ਨੂੰ ਆਪਣੇ ਕਲੇਜੇ ਨਾਲ ਲਾਉਣਾ ਚਾਹੁੰਦਾ, ਹਰ ਕੋਈ ਚਾਹੁੰਦਾ ਕਿ ਉਹਦੇ ਨਾਲ ਵੀ ਉਹਦੇ ਪੁੱਤ ਧੀਆਂ ਉਹਦੇ ਗਲੇ ਲੱਗਣ। ਤੁਹਾਨੂੰ ਕਿਵੇਂ ਲੱਗਾ ਕਿ ਤੁਹਾਡੇ ਗਲੇ ਲੱਗਣਗੇ? ਲੋਕਾਂ ਦੇ ਗਲਾਂ 'ਚੋਂ ਲਾ ਕੇ ਖਿੱਚ ਕੇ ਦੂਰ ਕਰ ਦਿੱਤੇ ਸਾਰੀ ਜ਼ਿੰਦਗੀ ਲਈ, ਅਤੇ ਤੁਹਾਨੂੰ ਕੀ ਲੱਗਦਾ ਤੁਹਾਡੇ ਨੇੜੇ ਲੱਗਣੇ? ਵੇਟ ਐਂਡ ਵਾਚ, ਹੋਰ ਵੇਖੋਗੇ। ਥੈਂਕ ਯੂ ਦੋਸਤੋ, ਗਸਤਾਖੀ ਮਾਫ।